खाद भी मिल रही जी, देखो किन्ने दिन हो गया, बहुत दिन हो गया, कणक की बिजाई लेट हो गई है। तो मतलब असी सवेर के 5:30 बजे इतने आ खड़े हैं, मतलब अजे तक तो कोई आस नहीं कि पता नहीं मिलेगी कि नहीं मिलेगी। तो आप देख लो तुम कि दुनिया खलोती है, तो बहुत मुश्किल है जिमीदारों सारे ना, खज्जल खराब होंडे अपना काम कर छड़ के सारे वेख लो इतने घर बन के बैठे। प्राइवेट जिहड़े वो वैसे ब्लैक दे अंडे आ, वो 1500-1600 रुपया लाउन डे आ बैग का, इतों तो जो सरकारी रेट से मिलेगी। हाँ जी 1200 तो कुछ हो, 1200। हाँ जी चलो। हाँ जी हाँ जी हाँ जी अच्छा 6500 पूरे 6500 तो बारे कोई है ही नहीं, बंदा कोई नहीं कर देने वाला, वो एम एल ए साहब को जाकर बैठे आ की करिए, सो यो मुश्किल है। खाद मिले ना खलो ही बाहरों ब्लैक मिलती है, खाद वधिया नहीं होंदी, ओरिजिनल खाद नहीं आती, खाद भी माड़ी जी बाहरों मिलती है, खाद भी माड़ी आ, मिलनी ब्लैक आ, तो बाहरों इस खाद लैन का फायदा कोई ना। स्टडी के मैंबर हैं अं, स्टडी खाद सू चाहिए है, यो स्टडी खा रही है पर दिन तो ही है ना, इस करके सारा रश है, जिन्हें मने सारे सैडी वाले ही आ। ਗੁਰਦਾਸਪੁਰ ਲੋਕਲ ਹੈ, ਕੱਲ੍ਹ ਦੀ ਪੱਟੀ ਕਟਾਈ ਹੋਈ, ਕੱਲ੍ਹ ਵੀ ਖਾਲੀ ਗਏ ਹਾਂ, ਅੱਜ ਵੀ ਸਵੇਰ ਦੇ ਆ ਕੇ ਲੈਣ ਲਾਈ ਹੈ ਇੱਥੇ, ਪਰ ਅਜੇ ਤੱਕ ਕੋਈ ਬੰਦਾ ਨਹੀਂ ਆਇਆ, ਜਦੋਂ ਕਿ ਕੋਈ ਟਾਈਮ ਟੇਬਲ ਹੋਣਾ ਚਾਹੀਦਾ ਸਟੋਰ ਖੋਲ੍ਹਣ ਦਾ, ਕਿਉਂਕਿ ਜਨਤਾ ਨੂੰ ਖਰਾਬ ਕਿਉਂ ਕਰ ਰਹੀ ਹੈ ਆਪਣੇ ਜੋ ਸੈਕਟਰੀ ਸਾਹਿਬ ਜੋ ਇੰਚਾਰਜ ਹੈਗਾ ਵਾ, ਉਹਨੂੰ ਟਾਈਮ ਨਾਲ ਆ ਕੇ ਆਪਣੇ ਖੋਲ੍ਹਣਾ ਚਾਹੀਦਾ, ਟਾਈਮ ਨਾਲ ਆ ਕੇ ਜਨਤਾ ਨੂੰ ਤੋੜੇ ਆਪਣੇ ਜਾ ਕੇ ਕਾਰੋਬਾਰ ਕਰੋ। ਇੱਕ ਬੰਦੇ ਦੀ ਵਜ੍ਹਾ ਨਾਲ ਇੱਥੇ ਹਜ਼ਾਰਾਂ ਬੰਦੇ ਜਿਹੜੇ ਆ ਤੰਗੀ ਠਾ ਰਹੇ ਨੇ, ਤੁਹਾਨੂੰ ਪਤਾ ਹੀ ਹੈ। ਇਹ ਕਰਕੇ ਸਰਕਾਰ ਨੂੰ ਚਾਹੀਦਾ ਕਿ ਜੋ ਵੀ ਕੰਮ ਕਰਨਾ ਆਪਣੇ ਟਾਈਮ ਸਿਰ ਕਰੇ, ਟਾਈਮ ਸਿਰ ਦੁਨੀਆ ਨੂੰ ਖਾਦ ਵੰਡੀ ਜਾਵੇ ਅਤੇ ਜਾ ਕੇ ਦੁਨੀਆ ਆਪਣੇ ਆਰਾਮ ਨਾਲ ਕਣਕ ਬੀਜਣ। ਅਸੀਂ ਸਵੇਰ ਦੇ ਆਏ 5 ਵਜੇ ਜੀ, 5 ਵਜੇ ਤਾਂ ਆਏ ਇੱਥੇ ਬੈਠੇ ਹਾਂ, ਕੱਲ੍ਹ ਦੀ ਪਰਚੀ ਕਟਾਈ, ਕੱਲ੍ਹ ਵੀ ਖਾਲੀ ਗਏ ਇੱਥੇ, ਦੋ ਟੈਂਪੂ ਲੈ ਕੇ ਆਏ ਖਾਦ ਵਾਸਤੇ, ਕੱਲ੍ਹ ਵੀ ਉਹਦਾ 400-500 ਰੁਪਇਆ ਸਾਨੂੰ ਵੈਸੇ ਦੇਣਾ ਪਿਆ ਕਿਰਾਇਆ, ਅੱਜ ਫਿਰ ਸਾਨੂੰ ਉਹ ਤਾਂ ਟੈਂਪੂ ਲਿਆਉਂਦੇ ਆ ਦੁਬਾਰਾ, ਫਿਰ ਉਹ ਵੀ ਦੇਣਾ ਪੈਣਾ ਕਿਰਾਇਆ। ਇਸ ਕਰਕੇ ਸਾਡੀ ਬੇਨਤੀ ਹੈ ਸਰਕਾਰ ਦੀ ਕਿ ਜੋ ਵੀ ਟਾਈਮ ਟੇਬਲ ਹੈਗਾ ਉਹ ਟਾਈਮ ਨਾਲ ਖੋਲ੍ਹੋ, ਅਤੇ ਜਿਸ ਤਰ੍ਹਾਂ ਵੀ ਕਿਸੇ ਦਾ ਆਪਣਾ ਮੰਨ ਲਓ ਵੀ ਆਉਂਦਾ ਹੈਗਾ ਵਾ ਨੰਬਰ, ਉਹਨੂੰ ਨੰਬਰ ਨੰਬਰ ਸੇ ਖਾਦ ਦਿੱਤੀ ਜਾਵੇ, ਇਹ ਸਾਡੀ ਬੇਨਤੀ ਹੈ ਸਰਕਾਰ ਨੂੰ। ਪੰਜਾਬ ਇੱਥੇ ਡਿਪਟੀ ਮੈਨੇਜਰ ਲੱਗਾ ਮੈਂ, ਇਕੱਲਾ ਮੈਂ ਹੈਗਾ ਇੱਥੇ, ਇਕੱਲੇ ਹੋਣ ਦੇ ਨਾਤੇ ਪੈਸੇ ਵੀ ਲੈਣੇ ਔਰ ਇਹਨਾਂ ਨੂੰ ਡਿਸਟ੍ਰੀਬਿਊਟ ਵੀ ਕਰਨਾ, ਖਾਦ ਦੀ ਕੋਈ ਪ੍ਰੋਬਲਮ ਨਹੀਂ, ਲੇਕਿਨ ਇਮਾਨਦਾਰੀ ਨਾਲ ਲੈ ਕੇ ਚੱਲ ਜਾਣਾ। ਇਹ ਹੁਣ ਇੱਦਾਂ ਕਿ ਮਾਸ ਪਾਉਣ ਕਿਸ ਤਰ੍ਹਾਂ ਦਿੱਤੀ ਜਾ ਸਕਦੀ ਖਾਦ, ਅਸੀਂ ਆਰਾਮ ਦੇ ਨਾਲ ਇਹਨਾਂ ਨੂੰ ਕੱਲ੍ਹ ਵੀ ਦਿੱਤੀ ਅੱਜ ਵੀ ਖਾ ਦੇਵਾਂਗੇ, ਮੈਨੂੰ ਪਤਾ ਕੋਈ ਮਤਲਬ ਕੋਈ ਨਹੀਂ ਹੈਗਾ, ਬਾਹਰ ਲੈ ਰਹਿਣ ਅਸੀਂ 1200 ਰੁਪਇਆ ਸਾਡਾ ਰੇਟ ਆ, ਕੋਈ ਚੀਜ਼ ਡੈਗ ਨਹੀਂ ਕਰਦੇ, 1200 ਨਾਲ ਖਾਦੇ ਅੱਗੇ ਭੇਜਾਂਗੇ ਨਾ, ਪਰ ਇਹਨਾਂ ਨੂੰ ਕੋਈ ਕਹਿੰਦਾ ਸਾਡਾ 10 ਵਜੇ ਦਾ ਟਾਈਮ ਵੀ 10 ਵਜੇ ਦਾ ਨਾ, ਇਹ ਤੁਹਾਨੂੰ ਮਰਜ਼ੀ ਫੜੀ ਰਹਿਣ 4 ਵਜੇ ਇਹਨਾਂ ਨੂੰ ਕਿਸੇ ਬੁਲਾਇਆ ਤਾਂ ਨਹੀਂ। ਆਵਾਜ਼ ਕੰਮ ਟੀਵੀ ਲਈ ਗੁਰਦਾਸਪੁਰ ਤੋਂ ਲੱਕੀ ਬਟਾਲਾ ਦੀ ਰਿਪੋਰਟ।